ਮਾਮਾ ਸਦੀਕ ਹੈ ਲਾਈਵ ਹੋਣਾ ਜ਼ਰੂਰ ਦੇਖ ਲੈ ਜਾਂ ਮਾਮਾ ਸਦੀਕ ਕਹਿੰਦਾ ਵੀ ਮੈਂ ਸੈਸ਼ਨ ਦੇ ਵਿੱਚ ਨਹੀਂ ਗਿਆ ਮੇਰਾ ਮੋਟੇ 60 ਵਜੀ ਹੋਈ ਸੀਗੀ ਤੇ ਕੀ ਕਰਦਾ ਫਿਰਦਾ ਰੈਲੀ ਦੇ ਵਿੱਚ ਜੇ ਤੇਰਾ ਮੋਢਾ ਟੁੱਟਿਆ ਸੀ ਤੂੰ ਘਰੇ ਨਹੀਂ ਬੈਠ ਸਕਦਾ ਸੀ ਤੂੰ ਘਰੇ ਵੀ ਤਾਂ ਬੈਠ ਸਕਦਾ ਸੀ ਤੂੰ ਉੱਥੇ ਡਰਾਮੇ ਤੂੰ ਉੱਥੇ ਕੈਪਟਨ ਦੇ ਜਾਂ ਉਹਦੇ ਰਾਹੁਲ ਗਾਂਧੀ ਦੇ ਆ ਉੱਥੇ ਕੀ ਮੰਨ ਕੇ ਚੱਲ ਤਲੇ ਚੜਦਾ ਫਿਰਦਾ ਜਾਂ ਚੁੱਪੇ ਕੀ ਕਰਦਾ ਫਿਰਦਾ ਮੈਨੂੰ ਇਸ ਗੱਲ ਦਾ ਮਾਮਾ ਸਦੀਕ ਤੋਂ ਜਵਾਬ ਚਾਹੀਦਾ ਤੂੰ ਐਮਪੀ ਬਣਿਆ ਤਾਂ ਬਣਿਆ ਕਿਉਂ ਜਿਹੜਾ ਕੈਪਟਨ ਆਪ ਹੈ ਉਹੋ ਜਿਹੇ ਬੰਦੇ ਨੂੰ ਟਿੱਕ ਦਿੰਦਾ ਵਿਧਾਨ ਸਭਾ ਦੇ ਵਿੱਚ ਉਦੋਂ ਹੋਏ ਜਦੋਂ ਐਮਐਲਏ ਬਣਿਆ ਉੱਥੇ ਜਾ ਕੇ ਸੌਂ ਗਿਆ ਫਿਰ ਉਹਨੂੰ ਕਹਿੰਦੀ ਵੀ ਕੋਈ ਗੱਲਬਾਤ ਸੁਣਾ ਉੱਥੇ ਸਦੀਕ ਉੱਥੇ ਗਾਣੇ ਗਾਉਣ ਲੱਗ ਗਿਆ ਉੱਥੇ ਗਾਣੇ ਗਾਉਣੇ ਜਾਂ ਲੋਕਾਂ ਨੇ ਮਸਲੇ ਸੁਣੇ ਆ ਸਭ ਤੋਂ ਪਹਿਲਾਂ ਤਾਂ ਤੁਸੀਂ ਮੈਂ ਮੁਹੰਮਦ ਸਿੰਘ ਦੀ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਚਾਹੁੰਦਾ ਇੱਕ ਪੱਤਰਕਾਰ ਉਹਦੇ ਸਵਾਲ ਪੁੱਛ ਰਿਹਾ ਹੈ ਪੱਤਰਕਾਰ ਕੀ ਸਵਾਲ ਪੁੱਛ ਰਿਹਾ ਹੈ ਉਹ ਮਾੜਾ ਜ਼ਰੂਰ ਦੇਖ ਲਿਓ ਮੈਂ ਦਿਖਾਉਂਦਾ मजबूर हो क्योंकि मुहम्मद सदीक जिदा कहते लाइव थोड़ा भर गया ना लोगों ने भेज ही देनी भाला जो तू लाइव होया बैठा मुहम्मद सदीक लाइव थोड़ा जरूर देख लिया मुहम्मद सदीक साहब तुम ये गल कह रहे हो कि मैनू यह पहली तो गल भी बिना बारे पता ही नहीं मेरा मोटे तो 60 बजी तो मैं लोग सभा के उत्तर गया जो सैशन दिल से मैं गया नहीं गा मुहम्मद सदीक कहता भी मैं सैशन के नहीं गया मेरा मोटे 60 बजी हुई सी सब तो पहला सवाल यह करना चाहना जी तू रैली के फिरता उत्थे की करता फिरता रैली के जे तेरा मोटा टुटा तू घर नहीं बैठ सकता सी तू घर भी तो बैठ सकता सी तू उत्थे ड्रामे उत्थे कैप्टन दे जां उहदियां राहुल गांधी दे आ उत्थे की मन के चल तले चढ़ता फिरता जां चुप्पे की करता फिरता उत्थे तू मैनूं गल दा सवाल दा जवाब दे वी उत्थे तू रैली दे विच करता तां करता की फिरदा जे तेरा मोटा टुटिआ तू उत्थे झाड़ू पोछा करता फिरता जां उहदा की करता फिरता तू घर नहीं बैठ सकता अच्छा रैली दे विच तां हजारां दे कट विच धक्के मुक्की हुंदा उह किहड़ा ट्रैक्टर सीगा उह हिंदुस्तान दे मूहरे तां तूं भज्जा फिरदा चौड़ा होया है तू लोक सभा दे विच जिथे बैठ के गलबात करनी है जिथे उत्थे लोकां दी आवाज उठाउणी है उत्थे तू पहुंच नहीं सकिया किड्डी तेरे वास्ते लानत वाली गल है वैसे सब तो वड्डा कसूर मुहम्मद सदीक साडे कलाम साडे लोकां दा कसूर है वी जिहड़ा इहनूं चुणदे ने सब तो पहले तां सब असीं चुणिया सीगा साडे भदौड़ तों कांग्रेसी लोकां ने कांग्रेस के लोगों ने इन वोट पाई थी मां के पुत ने काखी नूं ठोकरिया इक टक्का भी अगर हम चीजें गाने लगे जो तू जाके सौ जाना फरीदकोट सारे लोगों को पूछना चाहना तू एमपी बनता क्यों तू लोगों की आवाज उठा रहा मैं उस गल का जवाब दे मैं इस गल का मुहम्मद सदीक तो जवाब चाहिए तू एमपी बनया तो बनया क्यों तू हम इतने मोटे चरित्र करता फिर रैली के हजार बंद छोटे जिन्ना भी कट है हजार बंद का कट होगा ट्रैक्टर की भीड़ है तू रैली के तुरंत तू लोग सभा पहुंच नहीं सकता किड्डी तेरे बाद चलाने वाली गल है यो सवाल का जवाब तुम्हें तो पूछना बनता मुहम्मद सदीक नेड़ों नहीं लगता लोगों ने चुनिया यह लोगों को शर्म क्यों नहीं आ रही यार लोगों को क्यों नहीं शर्म आ रही है लोगों ने चुने हुए नुमाइंदे उत्थे जाके लोगों की गल नहीं कर रहे राहुल गांधी आ रहा तो टिकट लेनी है हुण तैनूं राहुल गांधी ने वोटा नहीं पाउणे गल याद रखी ना तैनूं कैप्टन ने वोटा पाउणे ने ओ शर्म कर यार तू बुढ़ा तां होया पिया पहला तू एमएलए पहला तू जित्या फिर एमएलए आ रहा फिर तू एमपी बनिया कैप्टन ने जाके उत्थे गोडा हिट गया मैनूं इस कैप्टन साहब मैनूं सीट दिओ मैनूं टिकट दिओ उत्थे जाके इहने झाड़ू पोछा करिआ तैनूं टिकट मिलेगी ਅਹੇਟਾ ਕੈਪਟਨ ਜਿਹੜਾ ਚਾਕੇ ਜੇ ਬੰਦੇ ਨੂੰ ਸੀ ਟਿਕਟ ਦਿੰਦਾ ਪਰ ਜਿਹੜਾ ਜਿਹੜਾ ਕੈਪਟਨ ਆਪ ਹੈ ਉਹ ਜੇ ਬੰਦੇ ਨੂੰ ਟਿਕਟ ਦਿੰਦਾ ਹੈ ਪਤਾ ਹੈ ਬਿਲਾ ਵਾਲੇ ਡੱਕਾ ਪਤਾ ਨਹੀਂ ਫਿਰੇ ਕਹਾਂ ਚੱਲ ਇੱਕ ਦੋ ਵਜੇ ਨਾ ਹੋਰ ਬੰਦ ਕੀ ਗੱਲ ਹੋ ਗਈ ਸੀ ਮੈਂ ਸ਼ਾਮ ਨੂੰ ਸੈਰ ਕਰਦਾ ਸੀ ਜਿਸ ਨੇ ਪਾਣੀ ਛੱਡ ਤੋਂ ਮੈਂ ਚਲਾ ਹਾਂ ਹਾਂ हाँ जे मंडी घर जो मंडी घर तुम बोर्ड कह रहे हो
50% ਸੜਕਾਂ ਦੀਆਂ ਆਹ ਬਣਾਉਣਾ ਸੜਕਾਂ ਬਣਾਉਂਦਾ ਪਿੰਡਾਂ ਦੇ ਤੂੰ ਕੈਪਟਨ ਨੂੰ ਸਵਾਲ ਪੁੱਛ ਵੀ ਤੂੰ ਜਾ ਕੇ ਉੱਥੇ ਜਿਹੜਾ ਸੀਐਮ ਬਣਾਏ ਸੀਗੇ ਸੀਐਮ ਬਣਾਏ ਸੀ ਖੇਤੀਬਾੜੀ ਮੰਤਰੀ ਕਹਿ ਰਿਹਾ ਵੀ ਤੂੰ ਉੱਥੇ ਜਾ ਕੇ ਸਹਿਮਤੀ ਕਿਉਂ ਕਰਕੇ ਆਇਆ ਜੇ ਤੂੰ ਹੁਣ ਤੈਨੂੰ ਐਡਾ ਵੱਡਾ ਦਰਦ ਹੈ ਮਾਮਾ ਸਿੰਘ ਮੈਂ ਗੱਲ ਪੁੱਛਣਾ ਚਾਹੁੰਦਾ ਹੁਣ ਤੂੰ ਕਹਿ ਰਿਹਾ ਵੀ ਮੰਡੀ ਕੋਲ ਟੁੱਟਣਾ ਨਹੀਂ ਚਾਹੀਦਾ ਤਾਂ ਤੂੰ ਕੈਪਟਨ ਨੂੰ ਕਿਉਂ ਇਹ ਸਵਾਲ ਪੁੱਛਦੇ ਤੁਸੀਂ ਤੁਹਾਡਾ ਮੂੰਹ ਟੁੱਟਿਆ ਹੋਇਆ ਕੈਪਟਨ ਤੋਂ ਜਾਂ ਡਰਦੇ ਹੋ ਫਿਰ ਕੈਪਟਨ ਤੋਂ ਕਿਸੇ ਵੀ ਐਮਐਲਏ ਦੀ ਜਾਂ ਐਮਪੀ ਦੀ ਐਡੀ ਜੁਰਤ ਹੈਗੀ ਵੀ ਕੈਪਟਨ ਨੂੰ ਇਹ ਸਵਾਲ ਦਾ ਜਵਾਬ ਪੁੱਛ ਲਏ ਵੀ ਤੁਸੀਂ ਕੈਪਟਨ ਸਾਹਿਬ ਤੁਸੀਂ ਉੱਥੇ ਜਾ ਕੇ ਕਿਉਂ ਹਾਂ ਭਰ ਕੇ ਆਇਓ ਕਿਉਂ ਹਾਂ ਬੱਕੀ ਸਵਾਲ ਭਰ ਕੇ ਆਇਓ ਅੱਜ ਮੈਂ ਇਹ ਧੂੜ ਜਿੰਨੇ ਵੀ ਥਾਵਾਂ ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਮੈਂ ਉੱਥੇ ਵੀ ਕੱਢ ਕੇ ਆਇਆ ਜਿੰਨੇ ਵੀ ਮੈਂ ਧਰਨੇ ਤੇ ਜਾ ਕੇ ਆ ਮੁਜ਼ਾਹਰਾ ਜਾ ਕੇ ਉੱਥੇ ਵੀ ਸੀ ਮੈਂ ਧੂੜ ਕੱਢ ਕੇ ਆਇਆ ਸੰਦੀਪ ਜੀ ਨੇੜੋਂ ਲੱਗਦੇ ਨੇ ਯਾਰ ਇਹਨਾਂ ਨੂੰ ਤੁਸੀਂ ਕੱਟਾਂ ਦੇ ਝੁੱਲ ਪਾਈ ਜਾਂਦੇ ਇਹਨੂੰ ਕੁਛ ਦੱਕਾ ਪਤਾ ਨਹੀਂ ਕੱਟਾਂ ਦੇ ਝੁੱਲ ਪਾਉਣ ਦਾ ਮਤਲਬ ਇਹ ਹੁੰਦਾ ਪੰਜਾਬੀ ਚ ਗੱਲ ਦੱਸ ਦਿੰਦਾ ਵੀ ਕੱਟਾਂ ਦੇ ਝੁੱਲ ਪਾਤਾ ਨਾ ਤਾਂ ਉਹਨੂੰ ਕਿਸੇ ਮੰਨ ਕੇ ਦਾ ਠੰਡ ਦਾ ਪਤਾ ਹੈ ਨਾ ਉਹਨੂੰ ਗਰਮੀ ਦਾ ਪਤਾ ਕੱਟੇ ਦਾ ਝੁੱਲ ਇਹ ਹੁੰਦਾ ਨਾ ਤਾਂ ਇਹਨੂੰ ਕਿਸੇ ਲੋਕਾਂ ਦੇ ਕਿਸੇ ਦੇ ਦੁੱਖ ਦਾ ਪਤਾ ਨਾ ਸੁੱਖ ਦਾ ਪਤਾ ਇਹ ਮੁਹੰਮਦ ਸਦੀਕ ਜੀ ਨੇ ਜਿਹੜੇ ਗੱਲ ਕਰ ਰਹੇ ਨੇਗੇ ਵੀ ਮੈਂ ਰੈਲੀ ਦੇ ਵਿੱਚ ਤਾਂ ਪਹੁੰਚ ਗਿਆ ਤੇ ਉੱਥੇ ਲੋਕ ਸਭਾ ਦੇ ਵਿੱਚ ਜਾ ਕੇ ਆਵਾਜ਼ ਨਹੀਂ ਉਠਾ ਸਕਿਆ ਕਿਉਂਕਿ ਮੇਰਾ ਮੋਢਾ ਟੁੱਟਿਆ ਸੀ ਪਾਣੀ ਤੇ ਤਲਕ ਗਿਆ ਮੋਢਾ ਟੁੱਟਿਆ ਸੀ ਬਸ ਮਾੜੀ ਮੋਟੀ ਮੋਢੇ 60 ਵੱਜੀ ਹੋਣੀਆਂ ਓਏ ਜਿਹਨੂੰ ਬੋਲਣਾ ਹੀ ਨਹੀਂ ਆਉਂਦਾ ਜਿਹਨੂੰ ਗੱਲ ਕਰਨੀ ਨਹੀਂ ਆਉਂਦੀ ਜਿਹਨੂੰ ਪੱਤਰਕਾਰਾਂ ਦੇ ਸਵਾਲ ਦਾ ਜਵਾਬ ਹੀ ਨਹੀਂ ਦੇਣਾ ਆਉਂਦਾ ਜਿਹਨੂੰ ਲੋਕ ਸਭਾ ਦੇ ਵਿੱਚ ਇਹ ਨਹੀਂ ਪਤਾ ਵੀ ਜਾ ਕੇ ਉੱਥੇ ਬੋਲਣਾ ਤੇ ਬੋਲਣਾ ਕੀ ਹੈ ਤਾਂ ਮੇਰੇ ਕੱਟੇ ਦੇ ਝੁੱਲੀ ਪਾਇਆ ਤੇ ਹੋਰ ਪਾਇਆ ਕੀ ਨਹੀਂ ਲੋਕੋ ਇਸ ਗੱਲ ਪ੍ਰਤੀ ਜਾਗਰੂਕ ਹੋਣਾ ਪੈਣਾ ਇਸ ਗੱਲ ਪ੍ਰਤੀ ਜਾਗਰੂਕ ਹੋਣਾ ਪੈਣਾ ਜਿਹਨੂੰ ਇਹ ਹੀ ਨਹੀਂ ਪਤਾ ਵੀ ਇਹ ਬਿੱਲ ਹੈ ਕੀ ਨੇਗੇ ਇਹ ਬਿੱਲਾਂ ਬਾਰੇ ਡੱਕਾ ਹੀ ਜਾਣਕਾਰੀ ਨਹੀਂ ਹੈਗੀ ਇਹ ਗੱਲ ਇਹ ਕਰ ਰਿਹਾ ਵੀ ਹੁਣ ਮੈਂ ਲੋਕ ਸਭਾ ਦੇ ਵਿੱਚ ਜਾਊਂਗਾ ਤਾਂ ਮੋਢਾ ਠੀਕ ਕਰਾ ਕੇ ਮੈਂ ਉਹਦੇ ਵਕੀਲਾਂ ਤੋਂ ਰਾਇ ਲੈ ਕੇ ਤੁਸੀਂ ਵੀਡੀਓ ਦੇਖ ਲਿਓ ਵਕੀਲਾਂ ਤੋਂ ਰਾਇ ਲੈ ਕੇ ਮੈਂ ਪੜ੍ਹੇ ਲਿਖੇ ਬੰਦਿਆਂ ਤੋਂ ਰਾਇ ਲੈ ਕੇ ਮੈਂ ਲੋਕਾਂ ਤੋਂ ਪੁੱਛ ਕੇ ਜਾਊਂ ਤੈਨੂੰ ਤਾਂ ਫਿਰ ਡੱਕਾ ਪਤਾ ਨਹੀਂ ਹੈਗਾ ਤੈਨੂੰ ਤਾਂ ਟੱਕਾ ਹੀ ਪਤਾ ਨਹੀਂ ਹੈਗਾ ਫਿਰ ਤੂੰ ਐਮਪੀ ਬਣਿਆ ਕਦੇ ਵਾਸਤੇ ਤੂੰ ਐਮਪੀ ਬਣਿਆ ਯਾਰ ਕੋਈ ਖਾਲਾ ਜੀ ਦਾ ਬਣਾ ਥੋੜਾ ਵੀ ਤੂੰ ਕੋਈ ਐਮਪੀ ਹੀ ਬਣ ਗਿਆ ਜਾਂ ਤੂੰ ਪਿੰਡ ਦਾ ਮੈਂਬਰ ਥੋੜਾ ਐਮਪੀ ਆ ਐਮਪੀ ਇਹਦੇ ਵਿੱਚ ਇਹ ਗੱਲ ਕਰ ਰਿਹਾ ਜਿਹੜੀ ਕਿ ਸਾਰੀ ਮੰਨ ਕੇ ਚੱਲ ਇਹ ਤਾਂ ਹਿੰਦੁਸਤਾਨ ਕਰ ਰਿਹਾ ਮੈਂ ਨਹੀਂ ਹਿੰਦੁਸਤਾਨ ਕਰ ਰਿਹਾ ਭਾਰਤ ਦੀ ਗੱਲ ਕਰਦਾ ਭਾਰਤ ਦਾ ਨਾਮ ਲੈ ਲੈਂਦਾ ਮੈਂ ਵੀ ਜਿਹੜੀ ਸਾਰੀ ਭਾਰਤ ਦੀ ਵੱਡੀ ਪੰਚਾਇਤ ਉਹਦੇ ਵਿੱਚ ਮੈਨੂੰ ਮੈਂਬਰ ਬਣਾਇਆ ਗਿਆ ਭਾਰਤ ਦੀ ਪੰਚਾਇਤ ਦਾ ਮੈਂਬਰ ਬਣਿਆ 545 ਐਮਪੀਆਂ ਦੇ ਵਿੱਚੋਂ 44 ਐਮਪੀਆਂ ਦੇ ਵਿੱਚੋਂ ਤੂੰ 45 ਐਮਪੀ ਆ 500 ਉਹਨਾਂ ਦੇ ਵਿੱਚੋਂ ਤੂੰ ਗੱਲ ਕਿਹੜੀ ਕਰਦਾ ਤੈਨੂੰ ਡੱਕਾ ਕੱਖ ਦਾ ਮੈਨੂੰ ਪਤਾ ਨਹੀਂ ਤੂੰ ਐਮਪੀ ਦੇ ਪਾਤ ਤਸੀਫਾ ਦੇ ਜੇ ਤੈਨੂੰ ਨਹੀਂ ਪਤਾ ਤੂੰ ਐਮਪੀ ਦੇ ਪਾਤ ਤਸੀਫਾ ਦੇ ਯਾਰ ਤੈਨੂੰ ਡੱਕਾ ਦਾ ਇਸ ਗੱਲ ਦਾ ਪਤਾ ਨਹੀਂ ਵੀ ਉੱਥੇ ਜਾ ਕੇ ਮੈਂ ਲੋਕ ਸਭਾ ਦੇ ਵਿੱਚ ਬੋਲਣਾ ਤਾਂ ਬੋਲਣਾ ਕੀ ਆ ਤੈਨੂੰ ਸੁੱਖਿਆ ਤੂੰ ਐਮਪੀ ਬਣਨਾ ਯਾਰ ਤੈਨੂੰ ਐਮਐਲਏ ਬਣਨਾ ਸੁੱਖਿਆ ਜੇ ਤੁਹਾਨੂੰ ਪਤਾ ਹੀ ਨਹੀਂ ਵੀ ਲੋਕਾਂ ਨੂੰ ਉੱਥੇ ਆਵਾਜ਼ ਕਿਵੇਂ ਹੋਣੀ ਆ ਇਹ ਮੁਹੰਮਦ ਸਦੀਕ ਦੀ ਇਹ ਜਾ ਕੇ ਤੁਸੀਂ ਇਹ ਡੇਲੀ ਪੋਸਟ ਕਰ ਦੇ ਚਲੋ ਜਿਹਨੇ ਵੀ ਪਾਈ ਹੈ ਤੁਸੀਂ ਵੀਡੀਓ ਇੱਕ ਵਾਰ ਗਿਆ ਵੀ ਹੈ ਇੱਕ ਵਾਰ ਗਿਆ ਸੀ ਇੱਕ ਵਾਰ ਇਹ ਲੋਕ ਸਭਾ ਦੇ ਵਿੱਚ ਚਲਾ ਗਿਆ ਉੱਥੇ ਜਾ ਕੇ ਸੌਂ ਗਿਆ ਵਿਧਾਨ ਸਭਾ ਦੇ ਵਿੱਚ ਸੁੱਤਾ ਸੀਗਾ ਵਿਧਾਨ ਸਭਾ ਦੇ ਵਿੱਚ ਜਦੋਂ ਐਮਐਲਏ ਬਣਿਆ ਉੱਥੇ ਜਾ ਕੇ ਸੌਂ ਗਿਆ ਫਿਰ ਉਹਨੂੰ ਕਹਿੰਦੇ ਵੀ ਕੋਈ ਗੱਲਬਾਤ ਸੁਣਾ ਉੱਥੇ ਸਦੀਕ ਉੱਤੇ ਗਾਣੇ ਗਾਉਣ ਲੱਗ ਗਿਆ ਉੱਥੇ ਗਾਣੇ ਗਾਉਣੇ ਜਾਂ ਲੋਕਾਂ ਨੇ ਮਸਲੇ ਟੋਣੇ ਆ ਉੱਥੇ ਸੀਮਤ ਸਮਾਂ ਹੁੰਦਾ ਯਾਰ ਬੋਲਣ ਦਾ ਉੱਥੇ ਗਾਣੇ ਗਾਈ ਗਿਆ ਉੱਥੇ ਪਤਾ ਨਹੀਂ ਪੀਰ ਮਿਰਚਾ ਗਾਈ ਗਿਆ ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹੋ ਇਹੋ ਜਿਹੇ ਬੰਦਿਆਂ ਤੋਂ ਪੰਜਾਬੀ ਉਹ ਬਚ ਕੇ ਰਹੋ ਮੇਰੇ ਨਾਲ ਇਸ ਗੱਲ ਤੇ ਗੁੱਸਾ ਬਹੁਤ ਚੜਿਆ ਵੀ ਇਹੋ ਜਿਹੇ ਬੰਦਿਆਂ ਨੂੰ ਅਸੀਂ ਐਮਪੀ ਬਣਾਇਆ ਵੈਸੇ ਇੱਕ ਗੱਲ ਹਾਂ ਮੇਰੇ ਨਾਲ ਉਸਤਾਦ ਉਸਤਾਦ ਜੀ ਤੁਸੀਂ ਬੈਠੇ ਹੋ ਮੇਰੇ ਨਾਲ ਮਨ ਇਸ ਗੱਲ ਤੇ ਖੋਲ ਜਾਂਦਾ ਵੀ ਮੈਂ ਕਹਿੰਦਾ ਮੈਂ ਪੜ੍ਹ ਕੇ ਕਿਉਂ ਨਹੀਂ ਇਹਨਾਂ ਤੋਂ ਗਲਾ ਪੁੱਛਾਂ ਵੀ ਜਿਹਨਾਂ ਨੂੰ ਪਤਾ ਨਹੀਂ ਬਿਲਕੁਲ ਛੇਤਰ ਗ੍ਰੇਡ ਕਰਨ ਮੈਂ ਸੱਚੀ ਗੱਲ ਬੋਲ ਰਿਹਾ ਸੱਚੀ ਗੱਲ ਹੈ ਬਿਲਕੁਲ ਭਾਣਾ ਸਿੱਧੂ ਆ ਨਾ ਛੋਟੇ ਭਰਾ ਹੈ ਸੱਚੀ ਗੱਲ ਬੋਲਦਾ ਬਾਕੀ ਨੂੰ ਇਹ ਗੱਲ ਦੱਸ ਦੇਣਾ ਵੀ ਅਸੀਂ ਇਕੱਠੇ ਕੰਮ ਕਰਦੇ ਹਾਂ ਨਾ ਬਹੁਤ ਬੰਦੇ ਗੱਲ ਕਹਿੰਦੇ ਜੀ ਭਾਣਾ ਦਾ ਜੀ ਨਸ਼ਾ ਪੱਤਾ ਫੀਮ ਕਹਿੰਦੇ ਮੈਨੂੰ ਇਹ ਨਹੀਂ ਪਤਾ ਫੀਮ ਖਾ ਕੇ ਤੇ ਲਾ ਕੇ ਫੀਮ ਖਾਧੀ ਜਾਂਦੀ ਹੈ ਕਿ ਲਾਈ ਜਾਂਦੀ ਹੈ ਇਹ ਬੰਦੇ ਦੀ ਇੱਕ ਵੀ ਕੋਈ ਨਸ਼ਾ ਕਰਦਾ ਹੋਵੇ ਕਹਿੰਦੇ ਪੈਗ ਵੀ ਲਾਇਆ ਹੋਵੇ ਯਾਰ ਤੁਸੀਂ ਪਿੰਡ ਦੀ ਕਰ ਲਓ ਕਹਿੰਦੇ ਟੈਸਟ ਕਰਾ ਲਓ ਜਿਹੜੇ ਬੰਦੇ ਬਦਨਾਮ ਕਰਦੇ ਆ ਦੂਜੀ ਗੱਲ ਅਸੀਂ ਸਾਡੀ ਸਾਰੀ ਕੋਈ ਟੀਮ ਆ ਧਰਨਿਆਂ ਤੇ ਥਾਂ ਥਾਂ ਤੇ ਜਾ ਕੇ ਅਸੀਂ ਦੇਖਦੇ ਹਾਂ ਸ਼ਾਮ ਨੂੰ ਇਹਦਾ ਬੋਲ ਬਹਿ ਜਾਂਦਾ ਹਨਾ ਤੇ ਗੱਲ ਬਿਲਕੁਲ ਸਹੀ ਹੈ ਕਿਉਂਕਿ ਅਸੀਂ ਕਲਾਕਾਰਾਂ ਨੂੰ ਕਰਦੇ ਹਾਂ ਪਿਆਰ ਸਤਿਕਾਰ ਕਰਦੇ ਹਾਂ ਅਸੀਂ ਉਹਨਾਂ ਨੂੰ ਵੋਟਾਂ ਪਾ ਦਿੰਦੇ ਹਾਂ ਪਰ ਇਹ ਤਾਂ ਜ਼ਰੂਰ ਦੇਖ ਲਓ ਵੀ ਬੰਦਾ ਗਾਹ ਗੱਲ ਕਰਨ ਵਾਲਾ ਹੈਗਾ ਕਿ ਨਹੀਂ ਹੈਗਾ ਕਮ ਸੇ ਕਮ ਪੜ੍ਹਿਆ ਲਿਖਿਆ ਹੋਵੇ ਅਸੀਂ ਜੇ ਕਲਾਕਾਰਾਂ ਨੂੰ ਪਿਆਰ ਕਰਦੇ ਹਾਂ ਅਸੀਂ ਵੀ ਉਹਨੂੰ ਸੁਣਦੇ ਹਾਂ ਮੁਹੰਮਦ ਸਦੀਕ ਨੂੰ ਉਹਦੇ ਗਾਣੇ ਸੁਣਦੇ ਰਹੇ ਹਾਂ ਪਰ ਉਹਨੂੰ ਬੋਲਣ ਦਾ ਹੀ ਨਹੀਂ ਪਤਾ ਉੱਥੇ ਜਾ ਕੇ ਦਿੱਲੀ ਜਾ ਕੇ ਸੌਂ ਜਾਂਦਾ ਉੱਥੇ ਬੇਟਾ ਫੋਟੋ ਕਿੰਨੀਆਂ ਵਹਿਰ ਰੋ ਜਾਂਦੀਆਂ ਇਹਨਾਂ ਨਾਲ ਅਸੀਂ ਕੀ ਇਹਨਾਂ ਨੂੰ ਵੋਟਾਂ ਪਾ ਕੇ ਹੁਣ ਮੈਂ ਫਰੀਦਕੋਟ ਜ਼ਿਲ੍ਹੇ ਤੋਂ ਹਾਂ ਕੀ ਸਾਡਾ ਉਹਨੇ ਫਰੀਦਕੋਟ ਦੇ ਵਿੱਚ ਇੱਕ ਵੀ ਕੰਮ ਕਰਿਆ ਹੋਵੇ ਮੈਨੂੰ ਕੋਈ ਦੱਸੋ ਕਮੈਂਟ ਕਰੋ ਥੱਲੇ ਵੀ ਫਰੀਦਕੋਟ ਦੇ ਵਿੱਚ ਉਹਨੇ ਕੋਈ ਕੰਮ ਕਰਿਆ ਹੋਵੇ ਜਾਂ ਕਰਾਇਆ ਹੋਵੇ ਕੱਖ ਨਹੀਂ ਕਰਾਇਆ ਇਹਦਾ ਬਸ ਆਪਦਾ ਵੀ ਅਸੀਂ ਉਹਨਾਂ ਨੂੰ ਚਿਤਾਤਾ ਤੇ ਬਸ ਸਤਿ ਸ੍ਰੀ ਅਕਾਲ ਚੱਲ ਵੀ ਬੋਲ ਓਏ ਦੂਜੀ ਗੱਲ ਜਿਵੇਂ ਭਾਨਾ ਇੱਕ ਗੱਲ ਕਹਿੰਦਾ ਮਤਲਬ ਬਹੁਤ ਮਾਣ ਨਾਲ ਗੱਲ ਕਹਿੰਦਾ ਵੀ ਕਿਸਾਨ ਯੂਨੀਅਨ ਦੇ ਵਿੱਚ ਸਭ ਤੋਂ ਪਹਿਲਾਂ ਇਹਦੇ ਦਾਦੇ ਨੇ ਸ਼ੁਰੂ ਕਰਿਆ ਸੀ ਤੇ ਜਿੰਨੇ ਵੀ ਸਾਡੇ ਨੌਜਵਾਨ ਆ ਸਾਰੇ ਘਰਾਂ ਤੋਂ ਨਿਕਲੋ ਆਓ
ਉਹ ਤੂੰ ਸਿਆਣਾ ਪਿਆਣਾ ਯਾਰ, ਤੇਰੀ ਸਾਰੀ ਉਮਰ ਇਸ ਕੰਮ 'ਚ ਲੰਘ ਗਈ, ਤੇਰੀ ਗਾਇਕੀ ਨੂੰ ਤਾਂ ਸਟੇਜ ਤੇ ਕਰਨਾ ਬੜਾ ਸੌਖਾ ਹੈ, ਲੋਕਾਂ ਦੇ ਮੁੱਦੇ ਟਾਉਣੇ ਬਹੁਤ ਔਖੇ ਨੇਗੇ। ਇੱਕ ਚਾਵਲ ਅਸੀਂ ਚੁਣਿਆ ਦੂਜਾ ਗੁਰਦਾਸਪੁਰ ਤੋਂ, ਮੈਂ ਤਾਂ ਸਾਰੀ ਮੈਂ 13 ਦੇ 13 ਐਮ ਪੀ ਨੂੰ ਕਹਿਣਾ ਚਾਹੁੰਦਾ ਵੀ ਜੇ 13 ਦੇ 13 ਮੇਰਾ ਮੇਰੀ ਤਾਂ ਨਿਗਾਹ ਦੇ ਵਿੱਚ 13 ਦੇ 13 ਐਮ ਪੀ ਜੀਰੋ ਨੇ ਡੰਗਰ ਨਹੀਂ, 13 ਦੇ 13 ਜਿਹੜੇ ਐਮ ਪੀ ਚੁਣੇ ਹੋਏ ਨੇ। ਅੱਜ ਤੱਕ ਕਿਸੇ ਐਮ ਪੀ ਨੇ ਲੋਕ ਸਭਾ ਦੇ ਮੂਹਰੇ ਜਾਂ ਰਾਜ ਸਭਾ ਦੇ ਮੂਹਰੇ ਧਰਨਾ ਨਹੀਂ ਲਾਇਆ, ਇੱਥੇ ਪਿੱਟੂ ਸਿਆਪਾ ਕਰੀ ਜਾਂਦੇ ਨੇ ਪੰਜਾਬ ਦੇ ਵਿੱਚ ਕਿਸੇ ਵੀ 13 ਦੇ 13 ਐਮ ਪੀ ਨੇ, ਜਿੱਥੋਂ ਕਿ ਸਾਡਾ ਹੱਕ ਬਣਨਾ ਜਾਂ ਜਿੱਥੋਂ ਕਿ ਇਹ ਆਵਾਜ਼ ਉੱਠਣੀ ਆ, ਜਿੱਥੋਂ ਕਿ ਬਿੱਲ ਪਾਸ ਹੋਇਆ, ਜਿੱਥੇ ਸਾਰਾ ਕੁਛ ਇਹ ਕੰਮ ਹੋਇਆ, ਉੱਥੇ ਕਿਉਂ ਨਹੀਂ ਤੁਸੀਂ ਧਰਨਾ ਲਾਇਆ 13 ਦੇ 13 ਐਮ ਪੀ ਨੇ? ਇੱਕ ਵੀ ਕੋਈ ਬੈਠਾ ਉੱਥੇ ਕਿਸੇ ਨੇ ਰੋਸ ਪਰਦਾ? ਠੀਕ ਆ, ਮੋਮਬੱਤੀਆਂ ਚੱਕ ਕੇ ਵਾਕੇ ਉਹ ਕਿਸੇ, ਤੁਸੀਂ ਥੱਲੇ ਤਾਂ ਬੈਠੋ, ਗਏ ਰਾਤ ਨੂੰ 2 ਮੋਮਬੱਤੀਆਂ ਚੱਕ ਕੇ 4 ਐਮ ਪੀ ਜਾਂਦੇ ਨੇ, ਅਸੀਂ ਲੋਕਾਂ ਨੂੰ ਜਗਾਉਣ ਜਾਂਦੇ ਹਾਂ ਉੱਥੇ ਕਰਕੇ ਹੁੱਲੜਬਾਜੀ ਮੁੜੇ। ਤੁਸੀਂ ਜਿਵੇਂ ਅਸੀਂ ਸੜਕਾਂ ਤੇ ਬੈਠੇ, ਅਸੀਂ ਰੇਲਵੇ ਸਟੇਸ਼ਨਾਂ ਤੇ ਬੈਠੇ ਹਾਂ, ਅਸੀਂ ਟੋਲ ਟੈਕਸਾਂ ਤੇ ਬੈਠੇ ਹਾਂ, ਤੁਸੀਂ ਉੱਥੇ ਲੋਕ ਸਭਾ ਦੇ ਮੂਹਰੇ 2-4 ਦਿਨ ਬੈਠ ਕੇ ਦੇਖੋ, ਧੁੱਪੇ ਕਿਤੇ ਕੋਈ ਦਰੱਖਤ ਲੱਭ ਲਓ ਉੱਥੇ ਬੈਠ ਕੇ ਦੇਖੋ, ਉੱਥੇ ਕੋਈ ਮੀਡੀਆ ਨੂੰ 5-7 ਦਿਨ ਬੈਠੂ ਤਾਂ ਅਸੀਂ ਤਾਂ 1.5 ਮਹੀਨੇ ਤੋਂ ਬੈਠੇ ਹਾਂ, ਅਸੀਂ ਤਾਂ 1.5 ਮਹੀਨੇ ਤੋਂ ਲੋਕ ਅਸੀਂ ਸੜਕਾਂ ਤੇ ਬੈਠੇ ਹੀ ਹਾਂ। ਕੋਈ ਸ਼ਰਮ ਕਰੋ, ਸ਼ਰਮ ਤੁਸੀਂ ਡੁੱਬ ਕੇ ਮਰ ਜਾਓ, 1.5 ਮਹੀਨਾ ਹੋ ਗਿਆ ਤੁਹਾਨੂੰ ਸੜਕਾਂ ਤੇ ਬੈਠਿਆਂ ਨੂੰ, ਅਸੀਂ ਰੁਲੀ ਜਾਂਦਿਆਂ ਨੂੰ, ਤੁਸੀਂ ਸਾਡੇ ਲਈ 2 ਦਿਨ, ਤੁਸੀਂ ਸਾਡੇ ਲਈ ਘੰਟਾ ਨਹੀਂ ਬੈਠਾ, ਤੇ ਲਾ ਕੇ ਮੋਮਬੱਤੀਆਂ ਜਾਂਦੇ ਹੋ। ਸਭ ਤੋਂ ਵੱਡੀ ਗੱਲ, 13 ਦੇ 13 ਐਮ ਪੀ ਪੰਜਾਬ ਦੇ ਗਦਾਰ, ਪੰਜਾਬ ਦੀ ਦੂਜੀ ਗਦਾਰ ਹੈਗੀ ਆ ਪੰਜਾਬ ਦੀ, ਕੈਪਟਨ ਸਰਕਾਰ ਤੇ ਉਸ ਤੋਂ ਬਾਅਦ ਹੈਗੇ ਇਹਦੇ ਵਿੱਚ ਬਾਦਲ ਕਰਦਾਰਾ ਲਾਣਾ ਟੋਲਾ। ਮੈਂ ਤਾਂ ਸੱਚੀਆਂ ਗੱਲਾਂ ਬੋਲਦਾ, ਮੈਂ ਤਾਂ ਕੋਈ ਝੂਠ ਨਹੀਂ ਬੋਲਦਾ, ਕੋਈ ਅਸੀਂ ਕਿਸੇ ਗੱਲ ਤੋਂ ਅਸੀਂ ਸਟੇਜ ਤੇ ਜਾ ਕੇ ਕੋਈ ਜੇ ਸਾਨੂੰ ਕੋਈ ਕਹਿੰਦਾ ਵੀ ਬੋਲ ਲਓ ਅਸੀਂ ਬੋਲ ਲੈਂਦੇ ਹਾਂ, ਅਸੀਂ ਨਹੀਂ ਆਉਂਦੀ ਪੜਾ ਅਸੀਂ ਇੱਥੇ ਹੀ ਕੱਢਦੇ ਹਾਂ। ਗੱਜਾ ਲੋਕਾਂ ਦਾ ਸਵਾਲ ਜਵਾਬ ਹੁੰਦਾ ਵੀ ਇਹ ਵੀਡੀਓ ਪਾਉਣ ਵਾਲੇ ਨੇ, ਇਹ ਕਰਨ ਵਾਲੇ ਨੇਗੇ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜੇ ਕਿਤੇ ਮਨ 'ਚ ਸਵਾਲ ਜਵਾਬ ਹੋਵੇ ਨਾ, ਇੱਥੇ ਐਵੇਂ ਸਿੱਧਾ ਕੋਈ ਕਿਸੇ ਤੋਂ ਬੁਲਾ ਕੇ ਦਿਖਾਇਓ। ਬਹੁਤ ਥੋੜੇ ਬੰਦੇ ਨੇਗੇ ਮੈਂ ਨਾ ਸਤਿਕਾਰ ਕਰਦਾ, ਰਿਸਪੈਕਟ ਕਰਦਾ, ਜਿਹੜਾ ਸਿੱਧਾ ਨਾਮ ਲੈ ਕੇ ਠੋਕਦੇ ਨੇਗੇ। ਅੱਜ ਸੋਸ਼ਲ ਮੀਡੀਆ ਸਭ ਤੋਂ ਵੱਡੀ ਪਾਵਰ ਬਣ ਚੁੱਕਿਆ, ਸਭ ਤੋਂ ਵੱਡੀ। ਅੱਜ ਜੇ ਇਹਨਾਂ ਨੇ ਕੁਰਸੀਆਂ ਖਿਸਕੀਆਂ ਨੇ ਜਾਂ ਇਹਨਾਂ ਦੇ ਕੁਛ ਹੋਇਆ, ਤਾਂ ਸੋਸ਼ਲ ਨੈਟਵਰਕ ਦੇ ਲੋਕਾਂ ਦੇ ਬੋਲਣ ਨਾਲ ਸਾਰਾ ਕੁਛ ਹੋਇਆ। ਸੋਸ਼ਲ ਮੀਡੀਆ ਇਸ ਟਾਈਮ ਬਹੁਤ ਵੱਡੀ ਪਾਵਰ ਹੈ। ਮੈਂ ਇਕੱਲਾ ਬੋਲਦਾ ਨੀਗਾ, ਮੈਂ ਜਦੋਂ ਦੀ ਇਹ ਲੜਾਈ ਸ਼ੁਰੂ ਹੋਈ ਆ ਜਾਂ ਜਿਸ ਤੋਂ ਕਿਸਾਨ ਯੂਨੀਅਨ ਚੱਲਿਆ, ਮੈਂ ਪਿੰਡ ਤੋਂ ਲੈ ਕੇ ਉਹਦੀ ਸੇਵਾ ਨਿਭਾ ਰਿਹਾ, ਪਿੰਡ ਤੋਂ ਲੈ ਕੇ ਵੀ ਪਿੰਡ ਦੇ ਵਿੱਚ ਕਿਵੇਂ ਕੰਮ ਕਰਨਾ, ਅੱਗੇ ਕਿਵੇਂ ਆਉਣਾ, ਜਾਂ ਮੇਰੇ ਤੋਂ ਕੋਈ ਵੀ ਸਵਾਲ ਜਵਾਬ ਕਰਦਾ ਉਹ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਜੇ ਕਿਸੇ ਨੇ ਮਾੜਾ ਕਹਿੰਦਾ ਕਹੋ, ਨਿੰਦਿਆ ਕਰਨੀ ਕਰੋ, ਉਹਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਆ ਮੁਹੰਮਦ ਸਦੀਕ ਨੂੰ ਮੇਰੀ ਵੀਡੀਓ ਜ਼ਰੂਰ ਦਿਖਾ ਦੇ ਵੀ ਤੈਨੂੰ ਥੋੜ੍ਹੀ ਮੋਟੀ ਭਰਾਵਾ ਸ਼ਰਮ ਆਉਣੀ ਚਾਹੀਦੀ ਹੈ। ਤੂੰ ਯਾਰ, ਤੈਨੂੰ ਜਦੋਂ ਡੱਕਾ ਪਤਾ ਨਹੀਂ, ਤੂੰ ਸੁੱਖਿਆ ਜ਼ਰੂਰ ਵੀ ਤੈਨੂੰ ਐਮਪੀ ਬਣਨਾ, ਤੂੰ ਕਿੱਥੇ ਲੋਕਾਂ ਦੇ ਫੰਡ ਲਾਏ ਨੇ? ਤੂੰ ਜੇ ਇਹੋ ਜਿਹੇ ਬੰਦਿਆਂ ਨੂੰ ਫੰਡ ਆਉਂਦਾ ਵੀ ਹੈ 25-30 ਕਰੋੜ ਰੁਪਇਆ ਜਾਂ ਜਿੰਨੇ ਵੀ ਕਰੋੜ ਰੁਪਇਆ ਆਉਂਦਾ ਹੈ, ਤਾਂ ਇਹ ਘਰੇ ਬੈਠੇ ਸਾਈਨ ਕਰ ਦਿੰਦੇ ਨੇਗੇ। ਜਿਹੜੇ ਥੱਲੋਂ ਵਾਲੇ ਅਫਸਰ ਹੁੰਦੇ ਨੇਗੇ, ਉਹ ਅਫਸਰ ਜੇ 30 ਕਰੋੜ ਰੁਪਇਆ ਜਾਂ 50 ਕਰੋੜ ਰੁਪਇਆ ਆ ਗਿਆ ਉਹਦੇ ਵਿੱਚੋਂ ਮੇਰੇ ਹਿਸਾਬ ਨਾਲ 2 ਕਰੋੜ ਰੁਪਇਆ ਲੱਗ ਜਾਣੀ ਨਹੀਂ, 30-40 ਕਰੋੜ ਰੁਪਇਆ ਹੀ ਖਾਤਾ ਜਾਂਦਾ, ਕਿਉਂਕਿ ਘਰੇ ਬੈਠੇ ਨਾ ਸਾਈਨ ਕਰ ਦਿੰਦੇ। ਇਹਨੇ ਕੀ ਦੇਖਣਾ ਜਾ ਕੇ ਵੀ ਜਿਹਨੂੰ ਜਾ ਕੇ ਜਿਹਦੇ ਲਈ ਅਸੀਂ ਫੰਡ ਲਈ ਸਾਈਨ ਕਰੇ ਨੇ, ਜਿਹਦੇ ਲਈ ਸਾਡੇ ਕੋਲੇ ਆਇਆ ਉੱਪਰੋਂ ਪੈਸਾ ਆਇਆ ਸੈਂਟਰ ਵੱਲੋਂ, ਉਹਦੇ ਤੇ ਉਹ ਕੰਮ ਕੀ ਹੋ ਰਿਹਾ, ਇਹਨੇ ਕਿਹੜਾ ਉੱਥੇ ਜਾ ਕੇ ਦੇਖਣਾ? ਉਹ ਜਾ ਕੇ ਨਹੀਂ ਦੇਖਣਾ। ਐਮਪੀਆਂ ਦਾ ਫਰਕ ਹੀ ਨਹੀਂ ਗੇ, ਮੋਟਾ ਟੁੱਟਿਆ ਤੂੰ ਜਾ ਕੇ, ਤੂੰ ਮੋਟਾ ਟੁੱਟਿਆ ਫਿਰਦਾ, ਤੂੰ ਰੈਲੀ ਦੇ ਵਿੱਚ ਗੇੜੇ ਦਿੰਦਾ, ਧੱਕੇ ਖਾਂਦਾ ਫਿਰਦਾ, ਉੱਥੇ ਤੂੰ ਲੋਕ ਸਭਾ ਦੇ ਵਿੱਚ ਜਾ ਕੇ ਤੂੰ ਬੋਲ ਨਹੀਂ ਸਕਦਾ, ਹੁਣ ਤੂੰ ਮੋਟਾ ਟੁੱਟੇ ਦੇ ਦਿਲੱਤਰ ਕਰ ਰਿਹਾ ਇੱਥੇ, ਫਿਰ ਤੈਨੂੰ ਇੱਥੇ ਸੁੱਖਿਆ ਸੀ ਇੱਥੇ ਆਉਣਾ? ਤੂੰ ਇੱਥੇ ਵੀ ਨਾ ਆਉਂਦਾ ਰੈਲੀ ਦੇ ਵਿੱਚ ਜੇ ਤੇਰਾ ਐਡਾ ਹੀ ਤੂੰ ਬਿਮਾਰ ਸੀਗਾ, ਤੂੰ ਜੇ ਤੂੰ ਐਡਾ ਹੀ ਤੈਨੂੰ ਬਿਮਾਰ ਤੂੰ ਨਹੀਂ ਲੋਕ ਸਭਾ ਦੇ ਵਿੱਚ ਬੋਲਿਆ, ਤਸੀਬਾ ਦੇ ਦੇ, ਤਸੀਬਾ ਦੇ ਯਾਰ, ਤੂੰ ਵੀ ਤਸੀਬਾ ਦੇ, ਤੂੰ ਇੱਥੇ ਰਹਿ ਕੇ ਤੈਨੂੰ ਐਮਪੀ ਦਾ ਰਹਿਣ ਦਾ ਕੋਈ ਅਧਿਕਾਰ ਨਹੀਂ ਤੇਰੇ ਕੋਲ। ਸਪਸ਼ਟ ਗੱਲ ਕਹਿਣਾ ਚਾਹੁੰਦਾ, ਜਿਹਨੇ ਜੋ ਕਰਨਾ ਕਰ ਲਿਓ, ਅਸੀਂ ਤਾਂ ਐਵੇਂ ਜਿਹੀ ਨੂੰ ਬੋਲਾਂਗੇ, ਐਵੇਂ ਜਿਹੀ ਨੂੰ ਲੋਕਾਂ ਨੂੰ ਸੁਣਾਵਾਂਗੇ ਗੱਲਾਂ, ਜਿਹਦਾ ਕੋਈ ਦਿਲ ਕਰਦਾ, ਜਿਹਦਾ ਰੋਕਣਾ ਰੋਕ ਲਓ, ਤਾਂ ਹੀ ਜਾ ਕੇ ਬੋਲਾਂਗੇ। ਇਹਨਾਂ ਲੀਡਰਾਂ ਦੇ ਖਿਲਾਫ ਐਵੇਂ ਜਿਹੀ ਨੂੰ ਸਿਕੰਜਾ ਕਰਦੇ ਹਨ। ਸੱਚ ਬੋਲਣਾ ਬਹੁਤ ਵੱਡੀ ਗੱਲ ਹੈ, ਜਿਹੜਾ ਬੰਦਾ ਸੱਚ ਬੋਲਦਾ ਨਾ, ਉਹਦਾ ਪਰਮਾਤਮਾ ਦੇ ਸਾਥ ਦਿੰਦਾ, ਤੁਸੀਂ ਤਾਂ ਸਾਥ ਦੇਣਾ ਹੀ ਦੇਣਾ, ਕਿਉਂਕਿ ਇਹ ਸੱਚ ਆ, ਕੌੜਾ ਸੱਚ ਆ, ਜਿਵੇਂ ਭਾਨੇ ਨੇ ਦੱਸਿਆ। ਮੋਦੀ ਨੂੰ ਜਥੇਬੰਦੀਆਂ ਦੇ ਨਾਲ ਜਾ ਕੇ ਬਹਿਣ ਵਾਲੇ ਬਹੁਤ ਥੋੜੇ। ਮੈਂ ਇਹ ਗੱਲ ਕਹਾਂਗਾ ਵੀ ਸਰਕਾਰ ਹੁੰਦੀ ਹੈ ਜਿਹੜੀ, ਨਾ ਸਰਕਾਰ ਕੋਲ ਪਾਵਰ ਹੁੰਦੀ ਹੈ, ਸਰਕਾਰ ਕਿਸੇ ਬਿੱਲ ਨੂੰ ਅਸੈਂਬਲੀ 'ਚ ਪਾਸ ਕਰਾ ਸਕਦੀ ਹੈ, ਉਸ ਬਿੱਲ ਨੂੰ ਗਵਰਨਰ ਕੋਲ ਭੇਜ ਦਿੰਦੀ ਹੈ, ਉਸ ਬਿੱਲ ਨੂੰ ਉਹ ਪਾਰਲੀਮੈਂਟ 'ਚ ਰਾਸ਼ਟਰਪਤੀ ਕੋਲ ਵੀ ਜਾ ਸਕਦੀ ਹੈ, ਲੇਕਿਨ ਜਿਹੜੀਆਂ ਆਮ ਜਥੇਬੰਦੀ ਹੈ ਜਿਹੜੀ ਹੈਗੀ, ਉਹਨਾਂ ਨੂੰ ਚਾਹੀਦਾ ਸਰਕਾਰ ਤੱਕ ਅਪਰੋਚ ਕਰਨ ਵੀ ਚਲੋ ਇਕੱਠੇ ਹੋ ਕੇ ਚੱਲੀਏ। ਅਮੈਂਡਮੈਂਟ ਕਰਾਉਣੀ ਕੁਛ ਨਹੀਂ ਦੇਖਿਆ ਪਤਾ। ਹੁਣ ਇਹਨੇ ਗੱਲਾਂ ਦੋ ਕਰੀਆਂ ਨੇ, ਜਿਹੜਾ ਉਹਨਾਂ ਜਵਾਬ ਦਿੰਦਾ। ਨੰਬਰ 1 ਤਾਂ ਇਹਨੇ ਗੱਲ ਇਹ ਕਰੀ ਆ ਆਪਣੀ, ਆਹ ਇਹਨੇ ਮੋਦੀ ਵਾਲੀ ਗੱਲ ਕਰੀ ਆ,
ਮੋਦੀ ਦੀ ਕੀ ਗੱਲ ਕਰੀਆਂ ਨੇ ਤੇ ਮੋਦੀ ਮੋਦੀ ਕਰਿਆ ਤੂੰ ਮੋਦੀ ਨੂੰ ਘੱਟ ਕਰਾ ਰਿਹਾ ਤੈਨੂੰ ਕੀ ਡੱਕਾ ਪਤਾ ਮੋਦੀ ਬਾਰੇ ਤੂੰ ਜਦੋਂ ਇਹ ਗੱਲ ਕਰੀਆਂ ਅਸੈਂਬਲੀ ਦੇ ਵਿੱਚ ਬਿੱਲ ਪਾਸ ਹੋ ਤੁਸੀਂ ਉੱਤੇ ਕਿੱਥੇ ਸੁੱਤੇ ਪਏ ਸੀਗੇ ਓਏ ਤੁਹਾਡਾ ਜਾਂ ਤੁਹਾਡਾ ਸੀਐਮ ਕਿੱਥੇ ਸੁੱਤਾ ਪਿਆ ਸੀਗਾ ਮੈਨੂੰ ਇਹ ਗੱਲ ਦਾ ਜਵਾਬ ਦਿਆ ਵੀ ਤੂੰ ਮੋਦੀ ਮੋਦੀ ਕਰੇ ਨਾ ਮੋਦੀ ਤੋਂ ਵੱਡਾ ਗਦਾਰ ਤੁਸੀਂ ਹੋ ਸਭ ਤੋਂ ਵੱਡਾ ਹੱਥ ਮੁਹੰਮਦ ਸਦੀਕ ਦਾ ਬਿੱਲ ਪਾਸ ਕਰਾਉਣ ਦੇ ਵਿੱਚ ਮੈਂ ਇਕੱਲੇ ਇਕੱਲੇ ਦਾ ਹੁਣ ਨਾਮ ਲਿਆ ਕਰੂ ਇਕੱਲੇ ਇਕੱਲੇ ਨੂੰ ਫੜਿਆ ਕਰੂੰਗਾ ਅੱਜ ਮੁਹੰਮਦ ਸਦੀਕ ਦੀ ਗੱਲ ਹੋ ਰਹੀ ਹੈ ਬਿੱਲ ਪਾਸ ਕਰਾਉਣ ਦੇ ਵਿੱਚ ਤੇਰਾ ਬਹੁਤ ਵੱਡਾ ਹੱਥ ਹੈ ਤੂੰ ਪੰਜਾਬ ਦਾ ਗਦਾਰ ਹੈ ਮੁਹੰਮਦ ਸਦੀਕ ਇਕੱਲੇ ਇਕੱਲੇ ਐਮਪੀ ਨੂੰ ਹੀ ਫੜਿਆ ਕਰਾਂਗਾ ਜਿਹੜਾ ਵੀ ਕੋਈ ਐਮਐਲਏ ਹੈ ਜਿਹੜਾ ਵੀ ਕੋਈ ਐਮਪੀ ਹੈ ਇਹਨਾਂ ਨੇ ਜਿਨ੍ਹਾਂ ਨੇ ਕੋਈ ਕੱਖ ਕਰਿਆ ਨੇ ਇਕੱਲੇ ਇਕੱਲੇ ਦਾ ਅੱਜ ਮੁਹੰਮਦ ਸਦੀਕ ਦੀ ਗੱਲ ਹੋ ਰਹੀ ਹੈ ਕਹਿੰਦਾ ਸਾਡੇ ਨੇਤਾ ਨੇ ਕਹਿੰਦਾ ਸਾਰੇ ਵਿੱਚ ਹੀ ਨੇ ਤੂੰ ਵੀ ਗਦਾਰ ਹੈ ਤੇਰਾ ਰਾਹੁਲ ਸੀਗਾ ਜਿਹੜਾ ਤੂੰ ਰਾਹੁਲ ਤੇ ਲੈ ਕੇ ਡਰਾਮਾ ਕਰਿਆ ਰਾਹੁਲ ਉਹਦੀ ਮਾਂ ਦਾ ਅਮਰੀਕਾ ਬੰਦਾ ਸੀਗਾ ਲਾਜ ਦਾ ਲੋਕਾਂ ਨੇ ਕਹਾਗਾ ਜਦੋਂ ਇਹ ਬਿੱਲ ਪਾਸ ਦੀਆਂ ਗੱਲਾਂ ਕਰ ਰਹੇ ਨੇ ਨਾ ਉੱਥੇ ਜਦੋਂ ਕਿ ਸੈਸ਼ਨ ਚੱਲਦਾ ਸੀ ਉਹਦੇ ਵਿੱਚ ਜਾ ਕੇ ਇਹਨਾਂ ਨੇ ਡੱਕਾ ਵਿਦਰੋਹ ਨਹੀਂ ਕਰਿਆ ਬਿੱਲ ਦਾ ਇੱਕ ਗੱਲ ਹੋਰ ਕਹਿ ਰਿਹਾ ਕਹਿੰਦਾ ਕਿਸਾਨ ਜਥੇਬੰਦੀ ਗੱਲ ਕਰਨ ਕਹਿੰਦਾ ਸਰਕਾਰ ਨਾਲ ਕਹਾਂ ਵੀ ਸਾਡਾ ਮੈਂਬਰ ਤਾਂ ਤੂੰ ਹੈ ਕਿਸਾਨ ਜਥੇਬੰਦੀ ਦਾ ਕਿਸਾਨ ਜਥੇਬੰਦੀ ਕੀ ਕਰਨ ਕਿਸਾਨ ਜਥੇਬੰਦੀ ਇਹਨਾਂ ਨੂੰ ਐ ਪਤਾ ਕੀ ਗੱਲ ਹੈ ਕਹਿੰਦਾ ਜਿਹੜੀ ਇਹ ਗੱਲ ਕਹਿ ਰਹੇ ਨੇ ਇਹਨਾਂ ਨੂੰ ਹੋਰ ਤਾਂ ਕੁਝ ਪਤਾ ਨਹੀਂਗਾ ਵੀ ਕਿਸਾਨ ਜਥੇਬੰਦੀ ਸਾਡੇ ਨਾਲ ਆਉਣ ਵੀ ਜਿਹੜੀ ਉਹਨਾਂ ਨੇ ਕਿਸਾਨ ਜਥੇਬੰਦੀ ਦੀ ਵੋਟ ਆ ਉਹ ਸਾਡੀ ਪੱਕੀ ਬਣ ਜੂਗੀ ਅਸੀਂ ਮਾਰਾ ਡਰਾਮਾ ਕਰੀਏ ਬਿੱਲ ਤਾਂ ਨਹੀਂ ਰੱਦ ਹੋਣਾ ਬਿੱਲ ਤਾਂ ਨਹੀਂ ਰੱਦ ਹੋਣਾ ਵੀ ਅਸੀਂ ਅਸੀਂ ਡਰਾਮਾ ਕਰਕੇ ਵੋਟ ਬੈਂਕ ਪੱਕਾ ਬਣਾ ਲਈਏ ਆ ਜਾਓ ਪੁੱਤ ਪਿੰਡਾਂ ਦੇ ਵਿੱਚ ਹੁਣ ਤਿਆਰ ਕਰੀ ਬੈਠੇ ਆ ਜਿਹੜਾ ਵੀ ਕੁਝ ਜਿਹੜਾ ਵੀ ਆਊਗਾ ਦੇਖਾਂਗੇ ਹੱਥ ਤੋਲ ਆਵਾਂਗੇ ਸਭ ਤੋਂ ਵੱਡੇ ਗਦਾਰ ਬੇਸ਼ੱਕ ਮੋਦੀ ਵਰਗ ਦਾ ਗਦਾਰ ਮੇਰੀ ਗਦਾਰ ਮੋਦੀ ਤਾਂ ਹੈ ਉਹ ਤਾਂ ਯਾਰ ਆਰਐਸਐਸ ਦਾ ਬੰਦਾ ਮੈਂ ਇੱਕ ਸਪਸ਼ਟ ਗੱਲ ਕਹਿਣਾ ਹੁੰਦਾ ਉਹ ਬਿਜਨਸ ਮੈਨਾਂ ਦਾ ਬੰਦਾ ਉਹਨਾਂ ਦਾ ਉਹ ਕੰਮ ਕਰ ਰਿਹਾ ਸਭ ਤੋਂ ਵੱਡੇ ਸਾਡੇ ਗਦਾਰ ਇਹ ਨੇ ਇਹਨਾਂ ਨੇ ਸਾਡਾ ਪੰਜਾਬ ਦਾ ਪੱਠਾ ਬਦਲ ਬਟਾਇਆ ਸਭ ਤੋਂ ਵੱਡਾ ਇਹਨਾਂ ਨੇ ਜਾ ਕੇ ਉੱਥੇ ਪੰਜਾਬ ਨੂੰ ਵੇਚਿਆ ਅਸੀਂ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਿਆ 13 ਐਮਪੀ 17 ਵਿਧਾਨ ਸਭਾ ਆਪਣਾ ਐਮਐਲਏ ਇਹਦੇ ਵਿੱਚ ਸਾਰੇ ਸਾਹਮਣੇ ਸਾਰਾ ਲਾਣਾ ਬਣਾ ਕਿਸੇ ਨੇ ਇੱਕਰੇ ਵੀ ਦਿਖਾ ਦੋ ਕਿਸੇ ਨੇ ਕੋਈ ਇਹੋ ਜਿਹਾ ਪ੍ਰੋਟੈਸਟ ਕਰਿਆ ਹੋਵੇ ਐਮਐਲਏ ਨੇ ਵੀ ਜਿਨ੍ਹਾਂ ਲੋਕਾਂ ਨੂੰ ਹਲਾ ਕੇ ਰੱਖਦੇ ਹੋ ਕੋਈ ਵਿਧਾਨ ਸਭਾ ਦੇ ਮੂਰੇ ਕੋਈ ਐਡਾ ਤਕੜਾ ਕੋਈ ਮਾੜਾ ਮੋਟਾ ਸਿਰ ਪੜਵਾਇਆ ਹੋਵੇ ਲੋਕ ਸਭਾ ਦੇ ਮੂਰੇ ਸਿਰ ਪੜਵਾਇਆ ਹੋਵੇ ਕਿ ਨਾ ਮਣੀ ਉੱਤੇ ਟਾਂਕੇ ਟੂਕੇ ਲੱਗਣ ਯਾਰ ਸਿਰ ਸੁਰ ਪੱਟ ਯਾਰ ਫਿਰ ਤਾਂ ਸਰਕਾਰ ਤੱਕ ਗੱਲਾਂ ਜਾਣ ਕਿਸੇ ਐਮਪੀ ਨੇ ਸਿਰ ਸੁਰ ਪੜਵਾਓ ਯਾਰ ਕੋਈ ਮਾੜੀ ਮੁੱਟੀ ਸੱਤ ਫੁੱਟ ਖਾਓ ਯਾਰ ਸਾਡੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ ਅਸੀਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਅਸੀਂ ਲੋਕਾਂ ਦੇ ਜਾਨਾਂ ਦੀ ਪਰਵਾਹ ਨਹੀਂ ਕਰਦੇ ਤੁਸੀਂ ਵੀ ਸਿਰ ਸੁਰ ਕੋਈ ਪੜਵਾ ਲਓ ਯਾਰ ਮਾੜਾ ਮੋਟਾ ਕੋਈ ਹੋਰ ਨਹੀਂ ਸਿਰ ਨਹੀਂ ਡਰਾਮਾ ਹੀ ਕਰ ਦੋ ਸਿਰ ਪੜਵਾਉਣ ਵਾਲਾ ਕੋਈ ਮਾੜੀ ਮੁੱਟੀ ਉੱਤੇ ਰੰਗ ਰੋਗ ਡੋਲ ਕੇ ਡਰਾਮਾ ਕਰ ਦੋ ਉੱਤੇ ਲੋਕ ਸਭਾ ਦੇ ਮੂਹਰੇ ਤੁਸੀਂ ਤਾਂ ਜਾ ਸਕਦੇ ਹੋ ਤੁਹਾਡੀਆਂ ਗੱਡੀਆਂ ਦਿੱਲੀ ਤੱਕ ਜਾਂਦੀਆਂ ਨਹੀਂ ਕਰਦੀਆਂ ਸਾਡੇ ਕਿਸਾਨ ਜੱਥੇ ਬੰਦੇ ਨੂੰ ਨਹੀਂ ਦਿੱਲੀ ਜਾਣ ਦਿੰਦੇ ਸਾਡੇ 2-4 ਜਾਣ ਨਾਲ ਕੁਛ ਨਹੀਂ ਉੱਥੇ ਬਣਨਾ ਤੁਹਾਡੇ ਕੋਲੇ ਪਾਵਰ ਆ ਤੁਸੀਂ ਉੱਥੇ ਜਾ ਸਕਦੇ ਹੋ ਲੋਕ ਸਭਾ ਦੇ ਮੂਹਰੇ ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ ਤੁਸੀਂ ਉੱਥੇ ਜਾਓ ਜਾ ਕੇ ਉੱਥੇ ਬੈਠੋ ਬੈਠ ਕੇ ਉੱਥੇ ਕੋਈ ਭੁੱਖ ਹੜਤਾਲ ਤੇ ਬੈਠੋ ਜਿਸ ਤਰ੍ਹਾਂ ਮੁੰਡਾ ਰੁਕਦਾ ਹੈ ਉੱਥੇ ਥੱਲੇ ਗੱਦਾ ਲਵਾ ਕੇ ਮੁਹੰਮਦ ਸਿੰਘ ਨੂੰ ਕਹਿਣਾ ਚਾਹੁੰਦਾ ਉੱਥੇ ਪੈ ਜਾ ਉਹ ਜਿਹੜਾ ਏਸੀ ਲੱਗੇ ਹੋਏ ਨੇ ਘਰੇ ਪਰ ਉੱਥੇ ਛੱਡ ਕੀ ਸਕਦਾ ਕਹਿੰਦਾ ਮੇਰਾ ਬੂਟਾ ਰੁਕਦਾ ਜੀ ਮੈਂ ਤਾਂ ਨਹੀਂ ਜਾਣਾ ਬਾਕੀ ਤੋਂ ਬਸ ਮੋੜ ਕਰ ਲੈ ਆਪਾਂ ਕਹਿੰਦੇ ਨੇ ਉੱਥੇ ਗਿਆ ਹੁੰਦਾ ਇਹਨੂੰ ਮੈਂ ਹਿੰਦੀ ਵੀ ਨਹੀਂ ਬੋਲਦੀ ਹਿੰਦੀ ਜਿਹੜਾ ਤਾਂ ਬਿਲਕੁਲ ਪੰਜਾਬੀ ਨਹੀਂ ਬੋਲਦੀ ਹਿੰਦੀ ਉਹ ਤਾਂ ਐ ਕਰਨ ਲਈ ਆ ਏ ਅਸ਼ਰੇ ਜੀ ਅਜੀਬ ਉੱਥੇ ਆ ਗਏ ਉੱਥੇ ਸੁਣੋ ਅੱਗੇ ਕੀ ਕਹਿੰਦੇ ਨੇ ਗੌਰ ਨਾਲ ਉਹ ਕਹਿੰਦੇ ਨੇ ਇਹਨਾਂ ਨੂੰ ਯਾਰ ਇਹ ਜੇ ਲੋਕਾਂ ਨੂੰ ਇਹ ਜੇ ਲੋਕਾਂ ਨੂੰ ਬੁੱਧੂ ਦਾ ਸੀ ਆ ਜਿਹੜੇ ਠੀਕ ਆ ਆਪਾਂ ਬੁੱਧੂ ਆ ਆਪਾਂ ਸਾਰੇ ਬੁੱਧੂ ਆ ਇਹਦੇ ਵਿੱਚ ਸਾਰੇ ਆਪਾਂ ਜ਼ਿੰਮੇਵਾਰ ਆ ਅੱਜ ਸੜਕਾਂ ਤੇ ਬੈਠ ਰਹੇ ਆ ਆ ਸਾਡਾ ਪੰਜਾਬ ਦਾ ਪਿੱਠ ਸਿਆਪਾ ਅਸੀਂ ਕਰ ਰਹੇ ਆ ਆਪ ਅਸੀਂ ਆਪ ਕੰਡੇ ਵਿੱਚ ਕੀ ਆਪ ਚੋ ਰਹੇ ਆ ਆ ਬਸ ਇੰਨੀ ਹੀ ਗੱਲ ਕਹਿਣੀ ਸੀਗੀ ਇਹਦੇ ਤੱਕ ਜ਼ਰੂਰ ਮੈਨੂੰ ਪੱਕਾ ਪਤਾ ਲੱਗ ਜਾਂਦਾ ਮੁਹੰਮਦ ਸਦੀਕ ਦੇਖੂਗਾ ਪਰ ਹੁਣ ਦੇਖ ਕੇ ਚੁੱਪ ਕਰੂਗਾ ਕਿਉਂਕਿ ਹੋਰ ਤਾਂ ਕੁਛ ਹੈ ਨਹੀਂਗਾ ਜੋ ਬੋਲੂਗਾ ਤਾਂ ਪਤਾ ਲੱਗੇ ਪਰਮ ਸਤਿਕਾਰ ਦਿਓ ਭੈਣੋ ਦੇ ਭਰਾਵੋ ਉਸ ਵੇਲੇ ਦੀ ਗੱਲ ਕਰ ਲੱਗੇ ਜਿਸ ਵੇਲੇ ਸੁੱਚਾ ਸੂਰਮਾ ਜਿਸ ਵੇਲੇ ਕੈਪਟਨ ਜਿਸ ਵੇਲੇ ਸੁੱਚਾ ਸੂਰਮਾ ਚਿੱਠੀ ਲਿਖਦਾ ਉਹਨੇ ਅੱਜ ਦਾ ਬਿਆਨ ਕੀ ਪਕੜਦਾ ਨਹੀਂ ਉਹ ਕੈਪਟਨ ਨੂੰ ਕੀ ਕਰਦਾ ਫੋਨ ਕਰਦਾ ਸੋ ਪਰਮ ਸਤਿਕਾਰ ਦਿਓ ਭੈਣੋ ਦੇ ਭਰਾਵੋ ਜਿਸ ਵੇਲੇ ਪਤਾ ਲੱਗਿਆ ਕਿ ਬਿੱਲ ਪਾਸ ਕਰ ਦਿੱਤੇ ਆ ਮੋਦੀ ਨੇ ਪੰਜਾਬ ਦਾ ਕਿਸਾਨ ਸੜਕਾਂ ਦੇ ਉੱਤੇ ਆ ਚੁੱਕਿਆ ਹੈ ਤੇ ਸਰਕਾਰਾਂ ਨੂੰ ਵੀ ਪਤਾ ਲੱਗ ਗਿਆ ਵੀ ਹੁਣ ਸਾਨੂੰ ਵੀ ਵਿੱਚ ਜਾਣਾ ਚਾਹੀਦਾ ਕਿਉਂਕਿ 220 ਦੀਆਂ ਵੋਟਾਂ ਪੱਕੀਆਂ ਕਰਨੀਆਂ ਸੋ ਮੇਰੇ ਨਾਲ ਵੀ ਪਰਮਜੀਤ ਕੌਰ ਤਾਂ ਆਏ ਨਹੀਂ ਮੈਂ ਇਕੱਲਾ ਹੀ ਗਾਣਾ ਪੇਸ਼ ਕਰ ਰਿਹਾ ਕੈਪਟਨ ਨੂੰ ਕਹਿ ਰਿਹਾ ਹਾਂ ਕਿਹੜਾ ਸੀ ਕੈਪਟਨ ਉਹ ਨੂੰ ਬੁਲਾ ਰਿਹਾ ਉਹ ਵੀ ਮਰੀ ਦਾ ਨਹੀਂ ਮਿੱਕਾ ਲੁੱਕੀ ਤਾਂ ਨੇ ਕੱਸਦੇ ਜਿਉਂਦੇ ਮਾਰ ਚੱਲੇ ਅਸੀਂ ਫੁੱਗ ਵਸਦੇ ਉਹ ਵੀ ਮਰੀ ਦਾ ਨਹੀਂ ਚੁੱਟਣਾ ਉਹ ਵੀ ਮਰੀ ਦਾ ਨਹੀਂ ਚੁੱਟਣਾ ਅਸੀਂ ਫੁੱਗ ਵਸਦੇ ਜਿਉਂਦੇ ਮਾਰ ਚੱਲੇ ਅਸੀਂ ਫੁੱਗ ਵਸਦੇ ਛੇਤੀ ਕਹਿ ਦੇ ਤੂੰ ਰਾਹਲ ਨੂੰ ਬੁਲਾ ਲੈ ਕੈਪਟਣਾ ਮੋਗੇ ਵਿੱਚ ਰੈਲੀ ਤੂੰ ਕਰਾ ਲੈ ਕੈਪਟਣਾ ਹਿੰਦੁਸਤਾਨ ਟਰੈਕਟਰ ਉੱਤੇ ਰਾਹਲ ਨੂੰ ਸੋਫਾ ਲਵਾ ਲੈ ਕੈਪਟਣਾ ਹਿੰਦੁਸਤਾਨ ਟਰੈਕਟਰ ਉੱਤੇ ਸਾਰਿਆਂ ਨੂੰ ਬਹਾ ਲੈ ਕੈਪਟਣਾ ਜੇ ਤੂੰ ਖੁਸ਼ ਹੋਣਾ ਜੇ ਤੂੰ ਖੁਸ਼ ਹੋਣਾ ਰੂਸਾਂ ਨੂੰ ਵੀ ਬੁਲਾ ਲੈ ਕੈਪਟਣਾ ਜੇ
ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇਸ ਦੇ ਨਾਲ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਪੰਜਾਬੀ ਇੰਡਸਟਰੀ ਦੀ ਨਵੀਂ ਅਪਡੇਟ ਨਾਲ। ਅਤੇ ਜੇਕਰ ਤੁਹਾਡੇ ਕੋਲ ਵੀ ਪੰਜਾਬੀ ਇੰਡਸਟਰੀ ਦਾ ਕੋਈ ਅਜਿਹਾ ਅਪਡੇਟ ਹੈ ਜੋ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ DM ਕਰ ਉਸਦੀ ਜਾਣਕਾਰੀ ਦੇ ਸਕਦੇ ਹੋ। ਸਭ ਤੋਂ ਪਹਿਲਾਂ ਜਾਣਕਾਰੀ ਦੇਣ ਵਾਲੇ ਦਾ ਨਾਮ ਇਸ ਵੀਡੀਓ ਵਿੱਚ ਸ਼ੇਅਰ ਕੀਤਾ ਜਾਵੇਗਾ। ਜੇਕਰ ਇਸ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਪੰਜਾਬੀ ਇੰਡਸਟਰੀ ਦੀਆਂ ਹਰ ਨਵੀਆਂ ਅਪਡੇਟਸ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਘੰਟੀ ਵਾਲੇ ਬਟਨ ਨੂੰ ਦਬਾਉਣਾ ਨਾ ਭੁੱਲਣਾ। ਤੁਹਾਡਾ ਦਿਨ ਸ਼ੁਭ ਰਹੇ। ਧੰਨਵਾਦ।